हाय इन्ना प्यार वो प्यार ता बादू है तेरे नाल अरे जिम्मे जाने का मैं ता पट्टी गई भी रे ओए कौन हुआ कि मैं भूल गया रुपिया मेरी छोले गाले वो आज तेरी जी कर दी लोर नहीं प्रवणा होएगा अब देख रहे होएगा जा आओ दी जानी का देख मैं रेहा करेंगी हां जान कर ली माटे को नहीं कट्टा दी नांद परे मैं सब्जी चीला तू पाया अरमना हां जी जा लिया लो जी लो जी चाह तो मैं कदों दी बना ली सी बहुत टाइम लाता फिर रसोई जी हुन मैं सब्जी भी तो गर्म करनी सीगी काम कार बथेरा हुंदा मेनू ता अच्छा जी इन्ने काम ना करया करो तो तुसी किदन नु टावर कड लिया अज ओ मैं शहर जाना ओदे नाल ओथे जा केना संगरूर मित्र नाल थोड़ा बैंक दा काम है मेनू भी ले जियो फिर तैनू ओथे मैं नाल किथे खिचू आपा कल्ले इकट्ठे जाए मैं बाजार जाके आणा मैं ओ नहीं आपा कल्ले फिर जाएंगे थोड़ी बहुत शॉपिंग कर लूं नाले आपा मम्मी नु मिल आने आगे मम्मी नु पिंड जा केना आणा ले जांदे मेनू किन्ने दिन हो गए मैं ता गई भी नहीं हैगी पिंड चल जाया मैं कोई गल नहीं थोड़ी जान नु लड्डूआं दा तोड़ा तुसी हुक्म करो किदे जाना है आ चाह ले लो इन्ने तुसी नाले इन्ना प्यार प्यार ता वाधू है पंगे जे ना लै तुसी वेरी सवेरी अच्छा फिर एदा करो मेरे बाल ता स्ट्रेट करा दो मेरी सहेली करा के आई है हां बस सहेलियां पिछे लग के कदे मेनू सूट दबा दो कदे मेनू बाल स्ट्रेट करा दो आही कम रह रहे ने थोनू ते सूट पाया भी ता सोहना लगदा फिर तू पहले ही बहुत सोहनी है तेनू बाल स्ट्रेट कराण दी की लोड है इन्नी सोहनी तू सारे पिंड च सब तो सोहनी दुकान है मेरी ਚੰਗਾ ਫਿਰ ਮੈਨੂੰ ਪਿੰਡ ਲੈ ਕੇ ਜਾ ਹੁਣ ਤੂੰ ਪਿੰਡ ਦੀ ਗਰਾਰੀ ਲਾ ਲੈ ਤੇ ਤਾਂ ਹੀ ਖੁਸ਼ ਰਹੂੰਗੀ ਮੈਂ ਹਾਂ ਹੁਣ ਜੇ ਬੜੀ ਤਾਰੀਫ ਕਰਤੀ ਤੈਨੂੰ ਪਿੰਡ ਲੈ ਕੇ ਜਾਓ ਬਾ ਘੁਮਾਈ ਫਿਰਾਈ ਜਾਇਆ ਕਰੋ ਹੋਰ ਕੋਈ ਕੰਮ ਨਹੀਂ ਹੈਗਾ ਆਪਾਂ ਨੂੰ ਚੱਲ ਕੋਈ ਨਹੀਂ ਚੱਲਾਂਗੇ ਫਿਰ ਆਪਾਂ ਪਿੰਡਾ ਤਾਂ ਖਾ ਲੈ ਸਾਰਾ ਖਾ ਲੈਣਾ ਮੈਂ ਸਾਰੀ ਖਾ ਲਾਂ ਜਾਂ ਤੂੰ ਹੀ ਖਾਏਂਗੀ ਲੈ ਤੂੰ ਹੀ ਆ ਦੇਖ ਲੈ ਕਿਵੇਂ ਕੰਜਰਾਂ ਨੇ ਸ਼ਰਮ ਲਾਹੀ ਹੈ ਕਿਵੇਂ ਖੱਪ ਪਾਰਖ ਹੈ ਐਂ ਲੱਗਦਾ ਜਿਵੇਂ ਜੱਗ ਤੋਂ ਲੈ ਕੇ ਇਹਨਾਂ ਦੀ ਵਿਆਹ ਹੋਇਆ ਹੋਵੇ ਆ ਦੇਖ ਲੈ ਮੇਰੇ ਤੇ ਕਾਲੇ ਦੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਮਜਾਲ ਆ ਕੋਈ ਊਚ ਨੀਚ ਹੋਈ ਹੋਵੇ ਕਦੇ ਕੋਈ ਆਂਢ ਗਮਾਂਢ ਦਾ ਵੀ ਕਹਿ ਨਹੀਂ ਸਕਦਾ ਵੀ ਅਸੀਂ ਕਦੇ ਇੰਨਾ ਮੰਗੂ ਗੰਦ ਪਾਇਆ ਹੋਵੇ ਜਮੀ ਸ਼ਰਮ ਲਾ ਰੱਖੀ ਹੈ ਕੰਜਰਾਂ ਨੇ ਚਲ ਮੈਨੂੰ ਵੀ ਕੰਮ ਹੈ ਮੈਂ ਵੀ ਤੇ ਜਾਣੀ ਹੈ ਹੁਣ ਅੰਦਰ ਤੂੰ ਹੀ ਖਾ ਲੈ ਮੈਂ ਨਹੀਂ ਖਾਂ ਥੋੜਾ ਜਿਹਾ ਓ ਆ ਕਿਧਰੋਂ ਆ ਗਈ ਬੱਚਾ ਰੰਗ ਚ ਭੰਗ ਪਾਉਣ ਨੂੰ ਤੁਹਾਨੂੰ ਕੀ ਕਹਿੰਦੀ ਹੈ ਇੰਦਾ ਚੰਗੀ ਆ ਬਜਾਰੀ ਆਹੋ ਚੰਗੀ ਬੜੀ ਹੈ ਇਹਦੇ ਤੇ ਚੱਟੇ ਦਾ ਰੁੱਖ ਨਹੀਂ ਹਰੇ ਹੋਏ ਹੈਗੇ ਬਸ ਕਰੋ ਚੁੱਪ ਕਰ ਜੋ ਆ ਗਈ ਨਾ ਕਿਹੜੇ ਰੁੱਖਾਂ ਇਹਨੇ ਗੱਲਾਂ ਕਰੀ ਜਾਂਦਾ ਵੇ ਸਵੇਰੇ ਸਵੇਰੇ ਦੋਨੇ ਜੀ ਕੀਦੀਆਂ ਚੁਗਲੀਆਂ ਕਰਨ ਲੱਗੇ ਹੋ ਉਕਾਂ ਨੂੰ ਚੁਗਲੀਆਂ ਕਰਦੇ ਆ ਭਰਜਾਈ ਉਹ ਤਾਂ ਜਿਹੜੇ ਆਪਣੇ ਉਧਰ ਬਾਗੇ ਚ ਦਰਖਤ ਨੇ ਕੇਸ ਫਾਇਦੇ ਉਹਨਾਂ ਦੀ ਗੱਲ ਕਰਦੇ ਸੀਗੇ ਚਲ ਖੜਾ ਹੋ ਜਾ ਦੇਖ ਲੈ ਕਿਵੇਂ ਬੈਠਾ ਨਾਲ ਚ ਪਿਆ ਸ਼ਰਮ ਤਾਂ ਲਾ ਕੇ ਜਿਵੇਂ ਕਿੰਨੀ ਦੀ ਲੰਗ ਰੱਖੀ ਐ ਹੈਗੀ ਕੋਈ ਵੱਡੇ ਛੋਟੇ ਦੀ ਉਹ ਜਾਣ ਜਾ ਕਰ ਭਰਜਾਈ ਤੂੰ ਵੱਡੇ ਛੋਟੇ ਨੂੰ ਹਲੇ ਕੱਲ ਦੀ ਤਾਂ ਨਿਆਣੀ ਐ ਤੂੰ ਤਾਂ ਆ ਜਿਵੇਂ ਕੱਲ ਵਿਆਹ ਕੇ ਹੋਇਆ ਹਾਂ ਪ੍ਰਮਾਣ ਐ ਆਪਣਾ ਇਹ ਤੂੰ ਜਾਣ ਦੇ ਮੈਂ ਤੇ ਜੁੱਤੀਆਂ ਨਾ ਖਾ ਲਈ ਬਾਣੀ ਚਲਾਕੀਆਂ ਨੇ ਮੇਰੇ ਨਾਲ ਕਰਿਆ ਕਰ ਨਾ ਕਿਹੜੇ ਰੁੱਖਾਂ ਇਹਦੀ ਗੱਲਾਂ ਕਰਦੇ ਬਾਗਾਂ 'ਚ ਦੱਸਦਾ ਕਿਹੜੇ ਸਪੈਦੇ ਲਾਏ ਨੇ ਜਾਣਦੀ ਐ ਮੈਂ ਤੈਨੂੰ ਵੱਡੇ ਮਿਲਦੇ ਹਾਂ ਉਹ ਤੂੰ ਤੱਪੀ ਜੰਨੀ ਆ ਭਰਜਾਈ ਗੱਲ ਨਹੀਂ ਬਾਤ ਨਹੀਂ ਹੈਗੀ ਮੈਨੂੰ ਲੱਗਦਾ ਤੂੰ ਮੱਥਣਾ ਤੇ ਕੰਨ ਜੇ ਲਾਲ ਕਰਾ ਕੇ ਹਟੇਗਾ ਸ਼ੰਕ ਸ਼ਰਮ ਕਰ ਲੈ ਮਾੜੀ ਮੋਟੀ ਚੱਲ ਭੈਣੇ ਕਾਨੂੰ ਗੁੱਸਾ ਕਰਦੀ ਹੈਗੀ ਇਹ ਤਾਂ ਆਤੀ ਐ ਮਖੌਲ ਕਰਨ ਦੀ ਹੋਰ ਤੂੰ ਦੱਸ ਕਿਵੇਂ ਆਉਣਾ ਹੋਇਆ ਨਹੀਂ ਕਿਵੇਂ ਆਉਣਾ ਤੀ ਆ ਰੁੜ ਜਾਣਾ ਦੋਜੀ ਹਾਲ ਤੱਕ ਨਹੀਂ ਆਇਆ ਉਧਰੋਂ ਤੇਰਾ ਬਾਈ ਕਹਿੰਦਾ ਕਿ ਮੈਨੂੰ ਤੱਕ ਦੁੱਧ 'ਚ ਪੱਤੀ ਪਾ ਕੇ ਦੇ ਤੂੰ ਕਰੇ ਹੈ ਤਾਂ ਹੈਗਾ ਤੀ ਪਰ ਅੱਧਾ ਕੁ ਗਲਾਸ ਦੁੱਧ ਦਾ ਤੀ ਮੈਂ ਆਖਿਆ ਚੱਲ ਮੈਂ ਹਰਮਨ ਤੋਂ ਦੁੱਧ ਲੈ ਆਉਂਦੀ ਆ ਅੱਗੇ ਆ ਦੇਖ ਲੈ ਮੈਨੂੰ ਦੇ ਕੇ ਕਿਵੇਂ ਲਾਲ ਪੀਲਾ ਹੁੰਦਾ ਕੰਜਰ ਨਾ ਨਾ ਇਹ ਜਿਹਾ ਕੋਈ ਗੱਲ ਨਹੀਂ ਕੋਈ ਲਾਲ ਪੀਲਾ ਨਹੀਂ ਹੁੰਦਾਗਾ ਤਾਂ ਦੁੱਧ ਹੀ ਤਾਂ ਕੋਈ ਗੱਲ ਨਹੀਂ ਲੈ ਜਾ ਨਾ ਦੁੱਧ 'ਚ ਪੱਤੀ ਅਸੀਂ ਦੇ ਦਨੇ ਪਾ ਕੇ ਤੈਨੂੰ ਇੱਥੇ ਮੈਂ ਤਾਂ ਕਹਿੰਦੀ ਮੈਂ ਵੀ ਇੱਥੇ ਪੀ ਜੂੰ ਜਾਂ ਪਾ ਲੈ ਫਿਰ ਔਖਾ ਜਿਹਾ ਕਦੋਂ ਹੁੰਦਾ ਆਹੋ ਔਖਾ ਮੈਂ ਕਦੋਂ ਔਖਾ ਹੁੰਦਾ ਹਾਂ ਹੁਣ ਦੇਖ ਲੈ ਕਿਵੇਂ ਲੱਗਦਾ ਮੇਰੇ ਕਣੀ ਮੈਂ ਜਦੋਂ ਤੇਰਾ ਵਿਆਹ ਨਹੀਂ ਹੋਇਆ ਸੀ ਉਹ ਤੇ ਹੀ ਭਾਬੀ ਚੰਗੀ ਲੱਗਦੀ ਸੀ ਕਿੰਨਾ ਮਿੱਠਾ ਪਿਆਰ ਨਾਲ ਬੋਲਦਾ ਹੁੰਦਾ ਸੀ ਜਾਣ ਦੇ ਭਲੇ ਜਨ ਤਾਂ ਮੈਂ ਉਹ ਬੁਰਾ ਲੱਗਦਾ ਉਹ ਕਰ ਨਹੀਂ ਬਾਤ ਲੱਗਦਾ ਚੱਲ ਭੈਣੇ ਕੋਈ ਨਾ ਤੁਸੀਂ ਕੱਲ ਨਾ ਵਧਾਓ ਕੋਈ ਨਾ ਮੈਂ ਹੀ ਬੁਰੀ ਲੱਗਦੀ ਹਾਂ ਕੋਈ ਨਾ ਲਿਆ ਹੁਣ ਤੇਰੇ ਕੰਮ ਕਾਰ ਨਹੀਂ ਨਾ ਹੁੰਦੇ ਹੈਗੇ ਤਾਂ ਕਰਕੇ ਤੈਨੂੰ ਮਾੜਾ ਲੱਗਦਾ ਮੈਂ ਅੱਗੇ ਤਾਂ ਤੂੰ ਡੂੰਗਾ ਹਾਲ ਲਾ ਕੇ ਹੁੰਦਾ ਸੀ ਸਾਡੇ ਖੇਤ ਭਾਈ ਦਵਕਾਰ ਖੇ ਕਰੇ ਉਹਨੂੰ ਰੋਬ ਮਾਰੀ ਜੰਨੀ ਸਾਰਾ ਦਿਨ ਕਿਹੜੇ ਕੰਜਰ ਨੇ ਕਿਹਾ ਬਾਈ ਦਵਕਾਰ ਮੈਂ ਜਾਣਦਾ ਮੈਂ ਬਚਾਰਾ ਕੋਲਾ ਪੰਛੀ ਵੀ ਮੈਂ ਵੀ ਜਾਣਦੀ ਆ ਸੋਡੇ ਵਾਲੇ ਚੱਜ ਨਹੀਂ ਨਾ ਅਸੀਂ ਕਰਦੇ ਦੇਖ ਲੈ ਕਿਵੇਂ ਦੇਖਦਾ ਕੌੜ ਮੈਂ ਜਾਣਦਾ ਜਦੋਂ ਤੂੰ ਬਹਿ ਕੇ ਆਈ ਜੀ ਤੂੰ ਕੋਈ ਨਹੀਂ ਖੜੀ ਹੈਗੀ ਸਾਰਾ ਦਿਨ ਬਾਜ਼ਾਰਾਂ 'ਚ ਫਿਰਦੀ ਰਹਿੰਦੀ ਕਦੇ ਚੱਲ ਮੇਲੇ ਦੇ ਕਦੇ ਚੱਲ ਉੱਧਰ ਜੇਬ 'ਚ ਪੈਸੇ ਚਾਹੀਦੇ ਨੇ ਫੇਰ ਜਾਇਆ ਜਾਂਦਾ ਬਾਜ਼ਾਰਾਂ 'ਚ ਚੱਲ ਮੈਂ ਤਾਂ ਮਜ਼ਾਕ ਕਰਦਾ ਭਾਬੀ ਤੂੰ ਵੀ ਸਵੇਰੀ ਸਵੇਰੀ ਕਰਮ ਹੋ ਜਾਣੀ ਐ ਨਹੀਂ ਮੈਨੂੰ ਵੱਧ ਘੱਟ ਜਣਾ ਬੋਲਿਆ ਕਰ ਤੂੰ ਤਾਂ ਪਹਿਲਾਂ ਸਾਰਾ ਤੂੰ ਤਾਂ ਮੇਰੀ ਪਿਆਰੀ ਭਰਜਾਈ ਐ ਕਿਉਂ ਕਰਦੀ ਐ ਭਲਾ ਦੱਸ ਦੇਖ ਲੈ ਲੱਛਣ ਇਹਦੇ ਤੀਮੀ ਦੇ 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 ਇਹਨੂੰ ਸਵੇਰੀ ਸਵੇਰੀ ਨੂੰ ਇਕੜੂ ਕਹਾਂ ਇੱਥੇ ਬੂਰੀ ਬੰਨ ਕੇ ਗਈ ਤੀ ਨਾ ਮਰੀ ਜਾਂਦੀ ਇੱਕਾ ਮੇਰੇ ਵਾਲੀ ਬਾਉਲੀ ਇਹ ਪਿੱਛੇ ਲੱਗ ਜਾਂਦੀ ਇਹਦੇ ਕਦੇ ਦਾਲ ਲੈ ਜੂਰੇ ਆ ਕੇ ਕਦੇ ਇਹਨੂੰ ਦੁੱਧ ਦੇ ਦੇ ਚਾਹ ਨੂੰ ਇੱਥੇ ਸਾਰਾ ਦਿਨ ਬੈਠੀ ਰਹਿੰਦੀ ਹੈ ਮੇਰੇ ਸਾਲ ਦਾ ਮਾੜਾ ਤਾਂ ਗਵਾਂਢੀ ਵੀ ਨਾ ਹੋਵੇ ਨੀ ਭੈਣੇ ਲੈਪੜਾ ਦੇ ਦੁੱਧ ਦੀ ਘੁੱਟ ਜੇ ਹੈਗੀ ਹੈ ਤਾਂ ਨਾ ਲੈ ਜਾ ਭੈਣੇ ਲੈ ਕੋ ਦੇਖਦਾ ਤੇਰਾ ਅੰਦਰ ਕਿਵੇਂ ਕੋ ਐਮ ਦੀ ਝਾਕਾਂ ਲੱਗ ਰਿਹਾ ਜਣ ਦੀ ਆਪ ਤਾਂ ਕਦੇ ਚੀਜ਼ ਨੂੰ ਸਾਡੇ ਘਰੇ ਗਈ ਨਹੀਂ ਹੈਗੇ ਕਾਹਨੂੰ ਗੁੱਸਾ ਕਰਦੀ ਹੈਗੀ ਉਹ ਤਾਂ ਆਤੀ ਹੈ ਬੋਲਣ ਦੀ ਹੁਣ ਮੇਰੇ ਨਾਲ ਵੀ ਬਥੇਰਾ ਬੋਲ ਕੇ ਹਟਿਆ
ਦੁੱਧ ਹੈ ਨਾ ਹੋਰ ਕੀ ਹੈਗਾ ਉਹ ਮੈਂ ਮਰ ਜਾਂਦਾ ਜਮੀ ਕੱਚੀ ਲੱਸੀ ਹੈ ਕਿਤੇ ਤਾਂ ਪਾਣੀ ਤਾਂ ਨਹੀਂ ਪਾਤਾ ਨਾ ਭੈਣੇ ਸੌਣ ਲੱਗੇ ਮੇਰਾ ਦੁੱਧ ਹੈ ਮੈਂ ਤਾਂ ਉਹ ਨਹੀਂ ਕਦੇ ਪਾਣੀ ਪਾਇਆ ਫਿਰ ਐਂ ਕਰ ਭੈਣੇ ਦੋਜੀ ਤੋਂ ਚੱਜ ਦਾ ਦੁੱਧ ਲਾ ਲਓ ਇਹ ਤਾਂ ਅੱਧਾ ਪਾਣੀ ਹੈ ਜਮੀ ਕੱਚੀ ਲੱਸੀ ਪਈ ਹੈ ਭੈਣੇ ਲੈ ਜਾਣਾ ਲੈ ਜਾ ਇਹੋ ਜਿਹੀ ਦੁੱਧ ਮਿਲੂਗਾ ਚੱਲ ਉਹ ਤਾਂ ਮੈਂ ਲਿਜਾਨੀ ਹਾਂ ਉਰੇ ਕਿਹੜਾ ਦੇਖੋ ਤੁਸੀਂ ਨੇ ਬੂਰੀ ਬੰਨ ਰੱਖੀ ਹੈ ਵੀ ਉਹਦੇ 'ਚ ਮੈਨੂੰ ਅੱਗੇ ਜਮਾਂ ਗਾੜਾ ਗਾੜਾ ਦੁੱਧ ਪਾ ਦੋਗੇ ਚੱਲ ਭੈਣੇ ਮੈਂ ਤਾਂ ਜਾਂਦੀ ਹਾਂ ਆ ਤੁਸੀਂ ਕਰੋ ਆਪਦਾ ਕੰਜਰ ਕੀਤਾ ਆ ਜਿਹੜਾ ਕਰਨ ਲੱਗ ਰਹੇ ਤੇ ਹੁਣ ਮੈਂ ਤਾਂ ਨਾ ਕਾਲੇ ਨੂੰ ਦੁੱਧ 'ਚ ਪੱਤੀ ਪਾ ਕੇ ਦੇਣੀ ਆ ਉਹ ਵੀ ਵਿਚਾਰਾ ਡੀਕਣ ਲੱਗ ਰਿਹਾ ਹੁਣ ਨਹੀਂ ਭੈਣੇ ਮੇਰੀ ਗੱਲ ਸੁਣ ਉਹਨੂੰ ਕੰਜਰ ਕੀਤਾ ਨਹੀਂ ਕਹਿੰਦੇ ਉਹਨੂੰ ਤਾਂ ਪਿਆਰ ਕਹਿੰਦੇ ਨੇ ਉਹਨੂੰ ਆਏ ਆਏ ਜੇ ਕਰਕੇ ਉਹ ਰਸਗੁੱਲਾ ਗੁਲਾਬ ਜਾਮਣ ਇੱਕ ਦੂਜੇ ਦੇ ਮੂੰਹ 'ਚ ਪਾਉਣਾ ਕਰੇ ਕੀਤਾ ਹੈ ਸਾਰੇ ਦਿਨ ਕਾਲੇ ਨੂੰ ਤਾਂ ਖਾਣ ਨੂੰ ਪੈਂਦੀ ਹੈਗੀ ਪਤਾ ਨਹੀਂ ਭੈਣੇ ਸੁੱਖ ਨਾਲ ਜਵਾਕ ਵੀ ਇੱਕ ਦੋ ਹੋ ਗਏ ਸਾਨੂੰ ਤਾਂ ਪਤੀ ਨਹੀਂ ਲੱਗਿਆ ਪਿਆਰ ਦਾ ਜੇ ਖਾਣੇ ਦਾ ਹੋਇਆ ਕੀ ਪਤਾ ਨਹੀਂ ਨਾ ਇਹ ਤਾਂ ਮੈਂ ਸੋਡੀ ਦੇਖਿਆ ਸੋਡੀ ਕਰੀ ਦੇਖਿਆ ਵੀ ਹਿੰਸਾ ਮੈਂ ਕਿਸੇ ਤੇ ਨਹੀਂ ਦੇਖਿਆ ਹੈਗਾ ਚੱਲ ਠੀਕ ਹੈ ਮੈਂ ਜਾਂਦੀ ਹਾਂ तेन अकल उकल है ना माड़ी मोटी पर गिलास दुध का आखिर कंजर किता कर लो फलाना कर लो सौ सौ कुछ बोल के गई है ਫਿਰ ਕੀ ਹੋ ਗਿਆ ਜੀ ਤੁਸੀਂ ਕਾਹਨੂੰ ਬੋਲੀ ਜਾਂਦੇ ਹੋ ਮੈਨੂੰ ਇੰਨਾ ਗੁਆਂਢੀ ਨੇ ਕਾਹਨੂੰ ਬੋਲਿਆ ਮੇਰਾ ਤਾਂ ਜੀ ਕਰਦਾ ਦੋ ਮਾਰ ਦੇ ਗੁੱਤਨੀਆਂ ਚ ਚੀਜ਼ ਦਿੱਤਾ ਘਟਦੀ ਨਹੀਂ ਹੁੰਦੀ ਹੈਗੀ ਨਾਲੇ ਗੁਆਂਢ ਚ ਆਪਾਂ ਨੂੰ ਵੀ ਸੌ ਕੰਮ ਪੈ ਸਕਦਾ ਕਦੇ ਫਿਰ ਕੀ ਹੋ ਗਿਆ ਇਹਦੇ ਤੱਕ ਆਪਾਂ ਨੂੰ ਕੋਈ ਕੰਮ ਨਹੀਂ ਪੈਂਦਾ ਇਸ ਨੂੰ ਆਪਣ ਤੱਕ ਸੌ ਸੌ ਕੰਮ ਪੈਂਦੇ ਨੇ ਬਸ ਕਰਿਆ ਕਰੋ ਜੀ ਬਾਲਾ ਨਾ ਬੋਲਿਆ ਕਰੋ ਸੁਭਾਅ ਦੀ ਇਹ ਜੀ ਆ ਉਹ ਦਿਲ ਦੀ ਨਹੀਂ ਮਾੜੀ ਹੈਗੀ ਆਹੋ ਦਿਲ ਦੀ ਨਹੀਂ ਮਾੜੀ ਹੈਗੀ ਮੈਨੂੰ ਲੱਗਦਾ ਮੁੱਕੀਆਂ ਤੂੰ ਖਾਏਂਗੀ ਗੁੱਤਨੀ ਚ ਸਵੇਰੇ ਸਵੇਰੇ ਵੱਡੀ ਆਈਟ ਦਿਲਾਂ ਦੀ ਡਾਕਟਰ ਬਣੀ ਫਿਰਦੀਆਂ ਤੂੰ ਚਲੋ ਛੱਡੋ ਜੀ ਕਿਉਂ ਮੂਡ ਖਰਾਬ ਕਰਦੇ ਹੋ ਸਵੇਰੇ ਸਵੇਰੇ ਕਿੱਥੇ ਫਸ ਗਿਆ ਮਨਾ ਬਾਲੀ ਚੰਦਰੀ ਜਨਾਨੀ ਟੱਕਰ ਗਈ ਬਟੋਲਾ ਕਹਿੰਦਾ ਵੀ ਬਾਲੀ ਨਰਮ ਹੈ ਕਿੱਥੇ ਨਰਮ ਇਹ ਡੈਣ ਬੱਥੇ ਮਾਰੀ ਬਾਲੀ ਚੰਦਰੀ ਹੈ ਕਾਹਨੂੰ ਛੇੜੇ ਛੇੜ ਆ ਗਏ ਜੀ ਲਿਆ ਦੁੱਧ ਹਾਂ ਹਾਂ ਦੁੱਧ ਤਾਂ ਮੈਂ ਲਈ ਬਾਲੀ ਮਿੱਠਾ ਜਿਹਾ ਬੋਲਦਾ ਮੈਂ ਨਹੀਂ ਚਾਹ ਬਣਾ ਕੇ ਦੇਣ ਲੱਗੀ ਤੈਨੂੰ ਚਾਹ ਬਣਾ ਦੇ ਜੀ ਮੈਂ ਦੇਖੀ ਆ ਭਾਂਡੇ ਵੀ ਧੋ ਕੇ ਹਟਿਆ ਹੁਣ ਔਰ ਹਲੇ ਮੇਰਾ ਝਾੜੂ ਮਾਰਨਾ ਰਹਿੰਦਾ ਨਾ ਕਿੰਨਾ ਟਾਈਮ ਹੋ ਗਿਆ ਤੇ ਤੋਕਲੇ ਭਾਂਡੀ ਮਜੇ ਨੇ ਆਖਿਆ ਜੀ ਮੈਂ ਕੂਲਰ ਵੀ ਸਾਫ ਕਰਕੇ ਅੰਦਰ ਲਾ ਦੀ ਹੁਣ ਕਿਹੜਾ ਪੈਨੂੰ ਲਾਉਣਾ ਇਹਨੂੰ ਜਰੇ ਖਾ ਜੂਗੀ ਹਲੇ ਵੀ ਸਾਰਾ ਧੋਣ ਵਾਲਾ ਪਿਆ ਦੱਸ ਕਦੋਂ ਇਹਨੂੰ ਧੋਵੇਂਗਾ ਇਹਨੂੰ ਵੀ ਧੋ ਦੂ ਜੀ ਮੈਂ ਆਪ ਭਾਂਡੇ ਦੱਸੋ ਕਿੱਥੇ ਲਾਉਣੇ ਨੇ ਮੇਰੇ ਸਿਰ ਤੇ ਲਾ ਦੇ ਰੋਜ਼ ਭਾਂਡੇ ਲਾਉਣੇ ਤੈਨੂੰ ਆਏ ਨਹੀਂ ਪਤਾ ਵੀ ਅੰਦਰ ਭਾਂਡੇ ਰਸੋਈ ਚ ਲਾਉਣੇ ਨਾਲੇ ਮੇਰੀ ਗੱਲ ਸੁਣ ਉਹ ਦੇਖ ਲੈ ਬਾਂਦਰ ਮੂਹਾਂ ਜਾ ਆਏ ਪੈਂਦਾ ਤੇ ਮੈਨੂੰ ਤਾਂ ਖਾਣ ਨੂੰ ਚਲੋ ਮੈਂ ਦੁੱਧ ਲੈਣ ਗਈ ਆ ਮੈਂ ਤਾਂ ਕਹਿੰਦੀ ਦੋਜੀ ਤਾਂ ਨਾ ਅੱਧੀ ਕਿਲੋ ਦੁੱਧ ਵੱਧ ਲੈ ਲਿਆ ਕਰ ਕੀ ਲੋੜ ਐਵੇਂ ਚੱਕ ਕੇ ਗਲਾਸ ਰੋਜ਼ ਗਮਾਂਡੀਆਂ ਤੇ ਜਾਂਦੇ ਆਪਾਂ ਦੁੱਧ ਪਵਾ ਲਿਆ ਕਰਾਂਗੇ ਹੁਣ ਚਾਹ ਤਾਂ ਬਣਾ ਕੇ ਲਿਆ ਦੇ ਮੇਰੀ ਸੁਣ ਲੈ ਗੱਲ ਮੈਨੂੰ 100 ਕੰਮ ਹੈ ਆਪਦੀ ਚੱਕ ਦੁੱਧ ਅੰਦਰ ਰੱਖਣੀ ਮੇਰੇ ਸੋਚ ਬਣਾਉਣੀ ਹੈ ਚਾਹ ਬਣਾ ਲੈ ਨਹੀਂ ਆ ਕੇ ਦੁਪਹਿਰੇ ਮੈਂ ਤਾਂ ਫਿਰ ਦੁੱਧ ਚ ਪੱਤੀ ਪਾ ਕੇ ਆਵੇ ਪੀ ਜਾਣਾ ਫਿਰ ਨਾ ਕਹੀ ਵੀ ਮੈਨੂੰ ਨਾ ਚਾਹ ਮਿਲੀ ਨਾ ਦੁੱਧ ਮਿਲਿਆ ਪੀਣ ਨੂੰ ਚਾਹ ਰੱਖ ਦੋ ਦੁੱਧ ਮੈਂ ਬਣਾ ਲੈਣੀ ਬਣਾ ਲੈਣਾ ਚਾਹ ਵੀ ਇੱਕ ਗੱਲ ਸੱਚ ਹੋਰ ਮੈਂ ਤਾਂ ਜਦੋਂ ਉਹਨਾਂ ਨੇ ਗੇਟ ਚ ਪੜੀ ਨਾ ਅੰਦਰ ਦੋਨੇ ਜੀ ਇੱਕ ਦੂਜੇ ਦੇ ਮੂੰਹ ਚ ਰਸਗੁੱਲਾ ਗੁਲਾਬ ਜਾਮਨ ਐ ਲੱਗ ਰੇ ਪਾਉਣ ਮੇਰਾ ਤਾਂ ਨਾ ਸੱਚੀ ਤੈਨੂੰ ਕੀ ਦੱਸਾਂ ਨਾ ਪੁਰਾਣੇ ਦਿਨ ਦੇ ਯਾਦ ਆ ਗਏ ਦੇਖਾਂ ਵੀ ਕਦੇ ਇੰਨਾ ਪਿਆਰ ਨਹੀਂ ਹੁੰਦਾ ਦੀ ਜਿਹੜਾ ਦਿੱਤਾ ਸੀ ਦੱਸ ਆ ਹੁਣ ਦੇਖ ਲੈ ਕਦੇ ਚੱਜ ਨਾਲ ਅੱਜ ਜਵਾਨ ਚੋਂ ਕਦੇ ਨਹੀਂ ਮਿੱਠਾ ਬੋਲ ਸੁਣਿਆ ਮੈਂ ਉਹਨਾਂ ਦਾ ਨਵਾਂ ਵਿਆਹ ਹੋਇਆ ਕਰ ਲੈਣ ਦੇ ਚੋਜਲੇ ਮੋਜਲੇ ਆਉਣ ਦੇ ਆਪਣੇ ਵਾਲਾ ਟਾਈਮ ਫੇਰ ਪਤਾ ਲੱਗੂ ਉਹਨਾਂ ਨੂੰ ਨਾ ਨਵੇਂ ਵਿਆਹ ਨੂੰ ਤੈਨੂੰ ਐ ਲੱਗਦੇ ਵੀ ਆਪਾਂ ਪੁਰਾਣੇ ਹੋ ਗਏ ਆ ਸਿਆਣੇ ਕਹਿੰਦੇ ਨਾ ਨਵਾਂ 9 ਦਿਨ ਤੇ ਪੁਰਾਣਾ 100 ਦਿਨ ਆਪਾਂ ਨਹੀਂ ਪੁਰਾਣੇ ਹੁੰਦੇ ਉਹ ਹੀ ਪੁਰਾਣੇ ਹੋ ਜਾਣਗੇ ਚਾਹ ਤਾਂ ਬਣਾ ਦੇ ਫਰਾਉਣਾ ਬਸ ਤੂੰ ਵੀ ਜਦ ਚਾਹ ਚੂ ਬਣਦੀ ਪੀਣੇ ਦਾ ਆਪਦੀ ਬਣਾ ਲਾ ਕੇ ਮੈਂ ਤੂੰ ਨਹੀਂ ਬਣਦੀ ਹੈਗੀ ਛੇਤੀ ਕੰਮ ਨਮੇੜ ਦੇ ਉਰੀ ਨਾ ਜੁਲਕ ਜੁਲਕ ਕਰੀ ਜਾਇਆ ਕਰ ਕੁੱਟਰ ਦੀਵੀ ਮੰਗੂ ਚੰਗਾ ਜੀ ਜੋਲਾ ਕਹਿਣਾ ਮੇਰੀ ਮੁੰਡਾ ਤਾਂ ਸਾਰੇ ਕੰਮ ਆਪੀ ਕਰ ਲੈਂਦਾ ਆ ਕਮਾਈ ਕਰਦਾ ਮੁੰਡਾ ਪਤਾ ਨਹੀਂ ਚਾਹ ਪੀ ਕੇ ਕਿੱਧਰ ਨਿਕਲ ਗਿਆ ਮੈਂ ਕਿਹਾ ਸੀ ਵੀ ਸਬਜ਼ੀ ਬਣਾ ਦੀ ਭੋਰਾ ਨਹੀਂ ਬਣਾ ਕੇ ਗਿਆ ਹਰ ਕੇ ਖਿਚੜੀ ਧਰਨੀ ਪੈਗੀ ਆਪ ਨੂੰ ਆਪ ਦਾ ਕੰਮ ਦੇ ਮਾਂ ਦਾ ਪੁੱਤ ਹੱਥ ਲਾ ਕੇ ਨਹੀਂ ਰਾਜੀ ਹੈਗਾ ਜੇ ਮੈਂ ਬੋਲਦੀ ਹਾਂ ਫਿਰ ਕਹਿੰਦਾ ਤੂੰ ਸਾਰਾ ਦਿਨ ਚੁਰਚੁਰ ਕਰਦੀ ਰਹਿਣੀ ਹੈ ਮੈਂ ਦੇਖਾਂ ਬੂ ਮੈਂ ਮਰ ਜਾ ਸੌਦਾ ਵੀ ਮੁੱਕਿਆ ਪਿਆ ਹੁਣ ਪਤਾ ਨਹੀਂ ਕਿੱਧਰ ਨਿਕਲ ਗਿਆ ਵੀ ਸੌਦਾ ਲਿਆਉਂਦਾ ਐਂ ਕਰਦੀ ਹਾਂ ਕੁੰਡੀ ਲਾ ਕੇ ਭਾਗ ਜਾਂਦੀ ਹਾਂ ਅੱਗੇ ਜਾ ਕੇ ਤਿਲਕੂ ਬਾਣੀਏ ਨੂੰ ਕੁੰਡੀ ਲਾ ਕੇ ਆਉਂ ਨਾਲੇ ਸੌਦਾ ਲਿਆਉਂ ਨਾਲੇ ਇਹਨੂੰ ਕੁੰਡੀ ਲੱਗ ਜੂ ਨਾਲੇ ਲੱਗ ਜੂ ਕੁੰਡੀ ਬਾਣੀਏ ਨੂੰ ਗੈਸ ਨੂੰ ਘੱਟ ਤੇ ਕਰ ਜਾਂਦੀ ਹਾਂ ਤੇ ਭੱਜ ਕੇ ਲਿਆਵਾਂ ਐਦੂ ਪਹਿਲਾਂ ਉਹ ਆ ਜੇ ਸੌਦਾ ਪਾ ਲੈਣੇ ਪੈਸੇ ਪੁੱਛੇ ਲੈ ਕੇ ਆਈ ਤੂੰ ਨਾ ਤੂੰ ਪ੍ਰੀਤ ਤੋਂ ਪੈਸੇ ਭਾਲਦਾ ਹੁਣ
तेरे वर्गे बाणी ना मैं बथेरे उंगलां ते नचाए ने सीधा होके मैनूं सौदा पा दे ले नचाए आणगे बाणी बथेरे नचाए आणगे तिलक बाणी नचदा है किसे जंगला ते नाले तू तां बुद्धि होई पई हैगी अच्छा बुद्धि होई पई है फिर की हो गया जे मैं ती तो प्लस हो गई जदों मेरे ते जवानी थी ना आ तेरे वर्गे बीह च रुड़दे फिरदे ते मेरे मांगर मारदा बड़िया बड़िया गल्लां है कुड़ी कतरी आंदे सी पा भी देंदे ते तू बाड़ी गल्लां ही ना कर आए कर सौदा पा दे सौदा पैसे किते नहीं जांदे तेरे चल कोई ना पा लेना इन्हें प्यार ना कर दिया गल फिर पा लेना कोई गल नहीं मैं तो बथेरा प्यार नाल बोलदी पर तेरे थोड़े समझ च ना घट आउंदा मन ताए लगदा नींगा दे नाल ना तेरे दिमाग भी घट काम करदा ना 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 तेनू ही लगदा एना ओ नहीं हैगा पर तू सौदा रस चंगा पहला की पाणा फिर तो तेनू पर्ची फड़ा के गई मैं परसों चौथे जेड़ा उच सौदा लिखा ना सारा पा दी घट ना रह जा माड़ा मोटा प्रीति गुच्छा ना करी पर्ची तो खोगी दुकान भी अपनी है ते फिर लाला भी अपनी होया ना अपनी अपनी सारी अपना समान है जो मर्जी है बस दर्शन दे जा कर हां ना दर्शन तो जरूर मैं निर्णय कार्ज दे जा करू टेंशन ना करी चंगा जान के पार दे ठीक होता में कोई ना बनाऊंगी तन्नू चक ओदो पता लगगा जो सारी दुकान भी मेरी अब जी तेरी गाल है ना ये ना पजी तो मेरा भी नौ बदला दे ले हुन तो पैसे भी ना दे वे चाहे ठीक है हां कमली ने पुरानी यादा याद कराएगी सारियां अपना कम बनना चाहिए ए पता नहीं आ गया घरे पता नहीं ना कम भी पे ने चल आपे कर लूगा अपने काम दे ससरी कर देख ले अके ताई ससरी कर दस बारी रंग है तड़के का मेरे कोल दी तो ससरी कर याद नहीं आई ए भी कंजर हरमी है पूरा बनया हुआ जेहे जी कुक ओहे कुक दे बच्चे जवाक भी ओहे जे हो रहे ने आए कर दी मैं तो होर ए पासे दिमाग लेके बाकी पहला सुख दी सेटिंग लिया के आनी है जेड़ा तड़की मैनू ताने मैने जे ज्यादा दिन दी ना हुण देखदे जाके नाले आप तो उजड़ रहा होना किसे पासे कम दा की है जे रह गया आप कर लूंगी आके नहीं रखा हुआ तो हैगा आपे कर लूगा अज तो सारा दिन कम लोट ही नहीं आते है बाहर गया सौ काम हुंदा बंदियां नूं तां तैनूं तां पता ही हैगा मैं ता एदे कनी देख के कहे मैं ए भी घरी खड़े मोटरसाइकिल लिया जा ओ भी इत्थे होना ना ना बाहर गया सैर करन नु पहला ता कम गया होया शहर चलो अनुसार मेनू कहना मैं बाहर जाके आउना कल्ली गया हो हां ते नाल ना गया होवे नहीं पैणे कहे जियां गल्लां करदी है मेरा घर वाला नहीं हैगा एह जा ती फिर ओ पैदल थोड़ी जाऊगा किसे साधन ते ता जाऊगा नहीं उई लंग गया गेड़ा गुड़ा कड्डन फिर की हो गया दस नहीं पैणे मेनू ता ए लग्या फिर तू कहेंगी कही जियां गल्लां करदी है मैं मोड़ जा मुड़ी थी ताई मैं ओरा नु आ गई जिमे किसे नाल ना ਕੁੜੀ ਨਾਲ ਸਕੂਟਰੀ ਤੇ ਬੈਠੀ ਜਾਂਦਾ ਹੁੰਦਾ ਨਹੀਂ ਭੈਣੇ ਤੂੰ ਤਾਂ ਉਹੀ ਦੋਸ਼ਣ ਲਾਉਣੀ ਹੈਗੀ ਤੈਨੂੰ ਭਲੇਖਾ ਪੈ ਗਿਆ ਹੋਣਾ ਇਹ ਜੀ ਕੋਈ ਗੱਲ ਨਹੀਂ ਹੈਗੀ ਬੰਦਿਆਂ ਤੇ ਯਕੀਨ ਤਾਂ ਘੱਟ ਹੀ ਰੱਖਿਆ ਕਰਦੇ ਨੇ ਆਹ ਦੇਖ ਲੈ ਮੇਰੇ ਵਾਲਾ ਝੁੱਡੂ ਜਾ ਇਹ ਵੀ ਘੱਟ ਨਹੀਂ ਹੈਗਾ ਤੀ ਮਸਾਂ ਸੁਧਰਿਆ ਹੁਣ ਨਹੀਂ ਨਾ ਭੈਣੇ ਕਾਲਾ ਵੀਰਾ ਨਹੀਂ ਹੈਗਾ ਇਹ ਜਾ ਨਹੀਂ ਕਾਲਾ ਪਤਾ ਇੰਨਾ ਭੋਲਾ ਜਿਹਾਗਾ ਤੈਨੂੰ ਉਹੀ ਲੱਗਦਾ ਤੈਨੂੰ ਤਾਂ ਪਤਾ ਨਹੀਂ ਹੈਗਾ ਅੱਜ ਜਦੋਂ ਮੇਰਾ ਵਿਆਹ ਹੋਇਆ ਹੋਇਆ ਨਾ ਮਹੀਨਾ ਡੇਢ ਮਹੀਨਾ ਕਰੀ ਨਾ ਬੜਿਆ ਕਰੇ ਆ ਜਾ ਕਰੇ ਵਗ ਜਾ ਕਰੇ ਆ ਜਾ ਕਰੇ ਵਗ ਜਾ ਕਰੇ ਪਹਿਲਾਂ ਤਾਂ ਮੈਂ ਉਹੀ ਇੱਕ ਨਿਆਣ ਮੱਤ ਦੀ ਨਾ ਮੈਨੂੰ ਕਿਸੇ ਨੇ ਦੱਸਿਆ ਨਾ ਕਿਸੇ ਨੇ ਸਮਝਾਇਆ ਅੱਛੇ ਭੈਣੇ ਸੋਚਦੀ ਰਿਹਾ ਕਰਾਂ ਵੀ ਚੱਲ ਕਿਤੇ ਕੋਈ ਕੰਮ ਧੰਦੇ ਜਾਂਦਾ ਭੈਣੇ ਮੈਨੂੰ ਤਾਂ ਫਿਰ ਨਾਲ ਦੀ ਗਵੰਡਣ ਨੇ ਦੱਸਿਆ ਕਹਿੰਦੀ ਪਹਿਲੇ ਵੇੜੇ ਪਤਾ ਨਹੀਂ ਕਿੰਨਾ ਦੀ ਕੁੜੀ ਆ ਕਹਿੰਦੀ ਛੱਡੀ ਹੋਈ ਹੈ ਵਿਆਹੀ ਹੋਈ ਸੀ ਪਹਿਲਾਂ ਹੁਣ ਤੁੱਕਾਂ ਕਾਲੀਆਂ ਤੀਆਂ ਘਰ ਵਾਲੇ ਨੇ ਛੱਡਤੀ ਕਹਿੰਦੀ ਭੈਣੇ ਉਹਦੇ ਨਾਲ ਗਿੱਟ ਮਿਟ ਹੈ ਇਹਦੀ ਫੇਰ ਭੈਣੇ ਫੇਰ ਕੀ ਮੈਂ ਤਾਂ ਪੱਟੀ ਮੇਰੀ ਸੌਕਣ ਦੀ ਜਾ ਕੇ ਜੁੰਡ ਕੀ ਮੈਂ ਤਾਂ ਬਾਲ ਜੇ ਅੱਧੇ ਤਾਂ ਮੇਰੇ ਹੱਥ 'ਚ ਹੀ ਆ ਗਏ ਨਾਲੇ ਬਣਾਈ ਰੇਲ ਧਰ ਕੇ ਇਹਦੀ ਉਹਦੇ ਤਾਂ ਨਾ ਤੀਰ ਵਾਂਗੂ ਸਿੱਧਾ ਕਰਕੇ ਮਾਂ ਦਾ ਪੁੱਤ ਨਾਲ ਤਾਂ ਦੇਖ ਘਰ ਦਾ ਸਾਰਾ ਕੰਮ ਕਰਦਾ ਮਜਾਲ ਹੈ ਮੇਰੇ ਮੂਰੇ ਓਕੇ ਸਾਂ ਵੀ ਭਰ ਜੇ ਤਾਂ ਹੀ ਕਹਿੰਦੀ ਹੈ ਮਾੜੀ ਮੋਟੀ ਨਾ ਇਹਦੇ ਸੁੱਖ ਦੇ ਨੱਤ ਪਾ ਲੈ ਇਹ ਤਾਂ ਉਦੋਂ ਵੀ ਤੇਜ਼ ਹੈ ਦੇਖਣ ਨੂੰ ਭੋਲਾ ਲੱਗਦਾ ਵਧੀਆ ਭੈਣੇ ਮੈਂ ਤਾਂ ਵੀਰਾ ਲੱਗਦਾ ਤਾਂ ਹੈ ਨਹੀਂ ਇਹ ਜਾ ਪਰ ਤੂੰ ਵਧੀਆ ਕੀਤਾ ਇਹ ਕਿਹੜਾ ਭੈਣੇ ਦੇਖ ਮੂੰਹ ਤੇ ਲਿਖਿਆ ਹੋਊਗਾ ਨਾਲੇ ਦੇਖਣ ਨੂੰ ਕੱਪੜੇ ਲੀੜੇ ਤੋਂ ਲਾ ਲੈ ਤੇਰੇ ਤਾਂ ਉਹੀ ਪੁਰਾਣੇ ਰਿਵਾਜ ਦੇ ਖੁੱਲੇ ਡੁੱਲੇ ਜੇ ਉਹੀ ਵਿਆਹ ਦੇ ਸੂਟ ਪਾਈ ਜਾਨੀ ਹੈ ਮੈਂ ਤਾਂ ਮਹੀਨੇ 'ਚ ਤਿੰਨ ਚਾਰ ਸੂਟ ਲੈ ਕੇ ਆਨੀ ਆਹ ਦੇਖ ਲੈ ਹੁਣੀ ਲਿਆ ਕੇ ਦਿੱਤਾ
1600 ਦਾ ਆਪਦੇ ਆਪ ਲੈ ਕੇ ਆਇਆ ਨਾਲੇ ਭੈਣੇ ਸੂਟ ਦਾ ਸੋਹਣਾ ਹੈਗਾ ਤੇਰਾ ਹਾਂ ਨਾਲ ਦੀ ਕੁੜਤਾ ਪਜਾਮਾ ਇਹੀ ਰੰਗ ਦਾ ਥੋੜਾ ਜਿਹਾ ਰੰਗ ਉਹਦਾ ਫਿੱਕਾ ਜਮਾ ਇਹੀ ਜੀ ਲੈ ਕੇ ਆਇਆ ਨਾਲੇ ਜਦੋਂ ਮੇਰਾ ਵਿਆਹ ਹੋਇਆ ਤੇ ਤੂੰ ਤਾਂ ਸਾਰਾ ਦਿਨ ਅੰਦਰ ਬੜੀ ਰਹਿਣੀ ਹੈ ਦਸ ਟੂਰ ਤਾਂ ਅਸੀਂ ਸ਼ਿਮਲੇ ਦੇ ਲਾ ਕੇ ਦੀ ਸਾਲ ਵਿੱਚ ਦੀ ਭੈਣੇ ਤੂੰ ਸ਼ਿਮਲੇ ਦੀ ਗੱਲ ਕਰਦੀ ਆ ਕੰਮ ਧੰਦੇ ਤਾਂ ਨਿਬੜਦੇ ਹੀ ਨਹੀਂ ਹੈਗੇ ਹੁਣ ਉਹਨੇ ਕੰਮ ਤੇ ਵੀ ਜਾਣਾ ਹੁੰਦਾ ਹੈਗਾ ਹੁਣ ਅਸੀਂ ਕੀ ਕਰੀਏ ਇਹੀ ਕੰਮਾਂ ਜੋਗੀ ਰਹਿ ਜਾਏਗੀ ਇੰਨੇ ਕੋਈ ਚੂਣਾ ਚਾਣੀ ਹੋ ਜੂਗੀ ਫਿਰ ਅਸੀਂ ਪੋਤਣੇ ਚ ਹੱਥ ਮਾਰਦੀ ਨਾ ਕਿਸੇ ਨੇ ਲੈ ਕੇ ਜਾਣਾ ਨਾ ਕਮਾਉਣ ਲੈ ਜਾਣਾ ਫਿਰ ਘਰ ਜੋਗੀ ਹੋ ਰਹਿ ਜਾਏਗੀ ਭੈਣੇ ਕਮਾਉਣ ਦੀ ਗੱਲ ਛੱਡ ਕਹਿੰਦੀ ਤਾਂ ਹੁੰਨੀ ਹੈਗੀ ਬਥੇਰਾ ਵੀ ਉਹਨੂੰ ਕਮਾਉਣ ਲੈ ਜਾ ਕਰ ਹੁਣ ਮੈਨੂੰ ਤਾਂ ਕਦੇ ਉਹ ਟਾਲ ਦਿੰਦਾ ਹੈਗਾ ਕਦੇ ਮੈਨੂੰ ਘਰੇ ਕੰਮ ਪੈ ਜਾਂਦਾ ਹੈਗਾ ਬਸ ਅਸੀਂ ਨੇਥੀ ਸ਼ਿਮਲਾ ਬਣ ਗਿਆ ਸਾਡਾ ਤਾਂ ਕਹਿੰਦੀ ਨੀ ਚੱਜ ਨਾਲ ਨਾ ਜੇ ਕਿਤੇ ਕਹੇ ਮੇਰੇ ਵਾਂਗੂ ਦੇਖ ਹੱਥ ਨੂੰ ਜੇ ਨਾ ਭੱਜਿਆ ਫਿਰੇ ਫਿਰ ਤਾਂ ਤੂੰ ਜੇ ਕੈਨੇਡਾ ਕਹੇਂਗੀ ਨਾ ਉੱਥੇ ਦਾ ਟੂਰ ਵੀ ਲਵਾ ਦੂਗਾ ਕਹਿਣੀ ਨਹੀਂ ਆਉਂਦਾ ਤੈਨੂੰ ਭੈਣੇ ਤੂੰ ਦੱਸ ਕਿਵੇਂ ਕਹਾਂ ਤੂੰ ਹੀ ਦੱਸ ਦੇ ਓਹੋ ਨਹੀਂ ਜੇ ਜਨਾਨੀ ਚਾਹੇ ਬੰਦੇ ਤੋਂ ਕੀ ਨਹੀਂ ਕਰਾ ਸਕਦੀ ਤੂੰ ਮਾੜਾ ਮੋਟਾ ਇਹੀ ਤੋਂ ਦਿਮਾਗ ਤੋਂ ਕੰਮ ਲੈ ਲਿਆ ਕਰ ਉਹੀ ਨਾ ਸਾਰਾ ਦਿਨ ਉਹਦੇ ਕਿ ਮੈਨੂੰ ਸਿਰਫ ਇੰਨਾ ਪਿਆਰ ਕਰਦਾ ਇੰਨਾ ਪਿਆਰ ਕਰਦਾ ਕੋਈ ਨਹੀਂ ਪਿਆਰ ਪੂਰ ਕਰਦੇ ਹੁੰਦੇ ਇਹ ਸਭ ਦਿਖਾਵੇ ਨੇ ਪਿਆਰ ਤਾਂ ਬਾਹਰਲੀਆਂ ਵਾਸਤੇ ਟਪਕਦਾ ਇਹਨਾਂ ਦੇ ਅੰਦਰ ਤੈਨੂੰ ਪਤੀ ਹੈ ਇਹਨਾਂ ਦਾ ਨਹੀਂ ਨਾ ਭੈਣੇ ਇਹੋ ਜਿਹਾ ਤਾਂ ਹੈ ਨਹੀਂ ਗਾ ਮੇਰਾ ਘਰ ਵਾਲਾ ਮੈਂ ਤਾਂ ਕਹਿੰਦੀ ਇਹੋ ਜਿਹਾ ਨਾ ਵੀ ਹੋਵੇ ਚੱਲ ਫਿਰ ਵੀ ਮਰਜ਼ੀ ਗੌਰ ਰੱਖੀ ਨਾਲੇ ਮੇਰੀ ਗੱਲ ਸੁਣ ਮੈਂ ਜਾ ਕੇ ਮਾੜਾ ਮੋਟਾ ਕੰਮ ਧੰਦਾ ਮੇਰਾ ਵੀ ਰਹਿੰਦਾ ਉਹ ਮੈਂ ਕਰਦੀ ਹਾਂ ਤੇ ਸਿਮਰੇ ਵਾਲੇ ਟੂਰ ਦੀ ਨਾ ਗੌਰ ਕਰੀ ਚੰਗਾ ਹਾਂ ਇਹੀ ਉਮਰ ਹੈ ਦੇਖੋ ਨਾਲੇ ਥੋੜੀ ਥੋੜੀ ਗਰਮੀ ਆ ਉਰੇ ਉੱਥੇ ਠੰਡ ਹੋਊਗੀ ਕੋਟੀਆਂ ਪਾਓਗੇ ਕੋਟ ਪਾਓਗੇ ਕਿੰਨਾ ਨਜ਼ਾਰਾ ਆਊਗਾ ਦੇਖ ਬਰਫ਼ 'ਚ ਘੁੰਮੋ ਫਿਰੋਗੇ ਹਾਂ ਭੈਣੇ ਇਹ ਤਾਂ ਤੂੰ ਸਹੀ ਕਹਿ ਹਾਂ ਸਾਡੇ ਲਵੇ ਤਾਂ ਨਾ ਸਿਮਰੇ ਵਾਲੀਆਂ ਫੋਟੋਆਂ ਹਲੇ ਵੀ ਮੋਬਾਈਲ 'ਚ ਪਈਆਂ ਨੇ ਅੱਗੀਆਂ ਤਾਂ ਮੈਂ ਜੜਾ ਕੇ ਸਾਡੇ ਕਾਂਸ ਤੇ ਰੱਖ ਰੱਖੀਆਂ ਨੇ ਤੂੰ ਤਾਂ ਕਦੇ ਅੰਦਰਲੇ ਕਮਰੇ 'ਚ ਬੜੀ ਨਹੀਂ ਹੈਗੀ ਸਾਡੇ ਨਹੀਂ ਭੈਣੇ ਮੈਨੂੰ ਤਾਂ ਲੱਗਦਾ ਨਹੀਂ ਤੂੰ ਸ਼ਿਮਲੇ ਕਿਤੇ ਗਈ ਹੋਵੇਂਗੀ ਲੈ ਲੱਗਦੇ ਨਹੀਂ ਹੁਣ ਮੈਂ ਕਿਹੜਾ ਦੇਖ ਹੁਣ ਜੇ ਤੂੰ ਜਾਏਂਗੀ ਤੂੰ ਕਿਹੜਾ ਮੈਨੂੰ ਦੱਸ ਕੇ ਜਾਏਂਗੀ ਵੀ ਮੈਂ ਤੈਨੂੰ ਤਾਂ ਦੱਸ ਕੇ ਜਾਵਾਂ ਇਹ ਵੀ ਗੱਲ ਹੈ ਜੀ ਹਾਂ ਹੋਰ ਘੁੰਮਿਆ ਹੀ ਚੰਗਾ ਕਹਿੰਦੀ ਉਹਨੂੰ ਨਾਲੇ ਬਥੇਰਾ ਪੈਸਾ ਇਹਦੇ ਲਵੇ ਕੋਈ ਨਹੀਂ ਚਾਹ ਤਾਂ ਪੀ ਜਾਂਦੀ ਭੈਣੇ ਤੂੰ ਬਸ ਕੋਈ ਚਾਹ ਨਹੀਂ ਮੇਰਾ ਤਾਂ ਉਂ ਢਿੱਡ ਜਾਣਾ ਥੋੜਾ ਜਿਹਾ ਆਫਰਿਆ ਜਿਹਾ ਪਿਆ ਮਾਂ ਚੱਲ ਨਾਲ ਜਾ ਕੇ ਕੋਈ ਦੁੱਖ ਸੁੱਖ ਕਰ ਆਉਂਦੀਆਂ ਨਾਲੇ ਥੋੜਾ ਜਿਹਾ ਤੜਕੇ ਮੇਰੇ ਕਨੀ ਕੌੜਾ ਕੌੜਾ ਜਿਹਾ ਦੇਖਦਾ ਸੀ ਮੈਨੂੰ ਗੁੱਸਾ ਤਾਂ ਬਥੇਰਾ ਆ ਪਰ ਕਰਾਂ ਕੀ ਮੈਨੂੰ ਤੇਰਾ ਮੋਹ ਪਿਆਰ ਜ਼ਿਆਦਾ ਆਉਂਦਾ ਛੋਟੀਆਂ ਭੈਣਾਂ ਵਰਗੀਆਂ ਤੂੰ ਮੇਰੀ ਗੁੱਸਾ ਨਾ ਕਰਿਆ ਕਰ ਉਹ ਤਾਂ ਸੁਭਾਅ ਹੀ ਇਹ ਜਿਹਾ ਗਾ ਗੁੱਸਾ ਗੁੱਸਾ ਨਹੀਂ ਮੈਂ ਕਰਦੀ ਹੈਗੀ ਜੇ ਉਹਦਾ ਸੁਭਾਅ ਇਹ ਜਿਹਾ ਮੈਂ ਕਿਹੜਾ ਫਿਰ ਤੈਨੂੰ ਪਤਾ ਅੱਗੇ ਘਟਾਂਗੀ ਚੱਲ ਨੋਕ ਝੋਕ ਦਿਓ ਕਦੇ ਹੋਰ ਭਰਜਾਈ ਦੀ ਹੋ ਜਾਂਦੀ ਹੈ ਮਾੜੀ ਮੋਟੀ ਬਸ ਤੂੰ ਆਪ ਹੀ ਸਿਆਣੀ ਹੈਗੀ ਚੱਲ ਠੀਕ ਹੈ ਚੱਲ ਸ਼ਿਮਲੇ ਦੀ ਗੌਰ ਕਰੀ ਫਿਰ ਚੰਗਾ ਲੈ ਮੈਂ ਤਾਂ ਫਿਰ ਵੀ ਪੜ੍ਹੀ ਲਿਖੀ ਆਂਗੀ ਇਹਨੂੰ ਅਨਪੜ੍ਹ ਨੂੰ ਸ਼ਿਮਲੇ ਘੁੰਮ ਆਈ 10 ਵਾਰੀ ਆ ਜਾਣ ਦੇ ਕੋਈ ਨਹੀਂ ਅੱਜ ਮੈਂ ਵੀ ਸ਼ਿਮਲੇ ਘੁੰਮ ਕੇ ਆਉਂਗੀ ਹੁਣ ਹੁਣ ਆਊ ਸਵਾਦ ਜਾਂ ਤਾਂ ਇਹ ਘੁੰਮੂਗੀ ਸ਼ਿਮਲੇ ਨਹੀਂ ਫਿਰ ਆਥਣੇ ਦੀ ਗੁੱਤਨੀ ਘੁੰਮੂ ਫਿਰ ਆਊਗਾ ਨਜ਼ਾਰਾ ਅਰਮਨ ਲਿਆ ਪਾਣੀ ਲਿਆ ਯਾਰ ਮੈਥੋਂ ਹੀ ਲੈਂਦਾ ਜਾਂਦਾ ਪਾਣੀ ਪੂਣੀ ਕਿਉਂ ਕੀ ਹੋ ਗਿਆ ਤੈਨੂੰ ਪਾਣੀ ਲਾਣ ਲਿਆਉਣ ਨੂੰ ਆਪੇ ਉੱਠ ਕੇ ਪੀ ਲਓ ਉਹ ਕੀ ਹੋ ਗਿਆ ਚੰਗੀ ਭਲੀ ਦਾ ਬੈਠੀ ਜੀ ਕੀ ਹੋ ਗਿਆ ਤੇਰੀ ਸੁੰਡੀ ਜੀ ਕਾਹਦੇ ਚੜੀ ਪਈ ਆ ਜੀ ਆਥਣੇ ਰੋਟੀ ਖਾਣੀ ਆ ਨਾ ਸ਼ਿਮਲੇ ਲੈ ਕੇ ਚੱਲ ਅੱਜ ਮੈਨੂੰ ਆ ਸ਼ਿਮਲੇ ਵਾਲਾ ਪਸੋੜੂ ਕਿੱਥੋਂ ਪਾ ਲੈ ਤੈਨੇ ਹੁਣ ਨਾ ਮੈਂ ਘਰੇ ਬਸ ਝਾੜੂ ਪੁੱਛੇ ਵਾਸਤੇ ਰੱਖੀ ਹੋਈ ਆਂਗੀ ਘਰੇ ਲੈ ਕੇ ਗਿਆ ਕਿਤੇ ਘੁੰਮਣ ਵਾਸਤੇ ਮੈਨੂੰ ਉਹ ਤੂੰ ਉਰੇ ਬੈਠ ਉਰੇ ਬੈਠ ਆਵਰੇ ਬੈਠ ਕੀ ਹੋ ਗਿਆ ਤੈਨੂੰ ਹੁਣ ਆ ਕੀ ਹੈਗਾ ਹਾਂ ਗਵਾਂਢਣਾ ਸਾਰੀਆਂ ਸ਼ਿਮਲੇ ਘੁੰਮ ਘੁੰਮ ਕੇ ਆਉਂਦੀਆਂ ਨੇ ਤੁਸੀਂ ਮੈਨੂੰ ਕਿਤੇ ਬਾਹਰ ਵੀ ਨਹੀਂ ਲੈ ਕੇ ਜਾਂਦੇ ਹੈਗੇ ਕੌਣ ਘੁੰਮੇ ਆਈ ਸ਼ਿਮਲੇ ਆ ਤੁਹਾਡੀ ਭਰਜਾਈ ਕਿਹੜੀ ਭਰਜਾਈ ਇੱਕ ਵਾਰ ਨਹੀਂ 10-10 ਵਾਰੀ ਘੁੰਮ ਕੇ ਆਈ ਹੈਗੀ ਉਹ ਇਹਦੀ ਗੱਲ ਕਰਦੀ ਆ ਤੂੰ ਗਵਾਂਢਣ ਦੀ ਆਪਣੀ ਦੀ ਹੋਰ ਉਹ ਇਹਦਾ ਸਮਾਣੇ ਨਹੀਂ ਟੱਪੀ ਕਦੀ ਇਹ ਤੂੰ ਬਣੀ ਸ਼ਿਮਲੇ ਜੀ ਤੂੰ ਇਹਦੇ ਪਿੱਛੇ ਲੱਗ ਕੇ ਕਿਉਂ ਢਾਉਂਗੀ ਜੇ ਲੱਗੀਆਂ ਕਰਨ ਮੈਨੂੰ ਹੀ ਪਤਾ ਮੇਰਾ ਜਿੰਨੇ ਜਾਣਾ ਹੈਗਾ ਇੱਧਰ ਸ਼ਿਮਲੇ ਏ ਦੇਨੂੰ ਸ਼ਿਮਲੇ ਨਾਲੇ ਹੋਰ ਆ ਹੱਥ ਕਿਵੇਂ ਚੱਲ ਦੇਣਾ ਮੈਂ ਹੱਥ ਕਿਵੇਂ ਚੱਲਦੇ ਨੇ ਤੂੰ ਹੋਰਾਂ ਤੇ ਜਾ ਕੇ ਜ਼ੋਰ ਅਜ਼ਮਾ ਮੈਨੂੰ ਮਾਰਨ ਲੱਗਿਆ ਪਿਆ ਮੈਂ ਤਾਂ ਦੇਣਾ ਮੇਰੇ ਸੌਦੀ ਕਿਵੇਂ ਜਲੂਸ ਕਰਦੀ ਐ ਅੰਦਰ ਵਗ ਜਾ ਪਾਣੀ ਪੂਣੀ ਦੇ ਗਾਲ ਦੇ ਮੈਨੂੰ ਲਿਆ ਦੇ ਹੁਣ ਦੇ ਜੂੰ ਤੈਨੂੰ ਸ਼ਿਮਲੇ ਮੈਂ ਉਹਨਾਂ ਤੈਨੂੰ ਪਾਰਟੀ ਭਰ ਕੇ ਦੇਣਾ ਮੂਰੇ ਮੇਰੀ ਗੱਲ ਸੁਣ ਲੈ ਜੇ ਮੇਰਾ ਭਾਈ ਆ ਗਿਆ ਨਾ ਦੇਖ ਲਈ ਮੈਂ ਤੇਰਾ ਕੀ ਬਣਦਾ ਹੈਗਾ ਆਪ ਲੈ ਬੁਲਾ ਲੈ ਵੱਡੇ ਤੇਰੇ ਜੋਰੇ ਭਾਈ ਨੂੰ ਆ ਬੂਥੀਆਂ ਤੇਰੇ ਸ਼ਿਮਲੇ ਜਾਣੀਆਂ ਨੇ ਤੁਹਾਡੀਆਂ ਮੇਰੀ ਗੱਲ ਸੁਣ ਮੇਰਾ ਭਾਈ ਲੱਗਾ ਹੋਇਆ ਇੰਸਪੈਕਟਰ ਜੇ ਆ ਗਿਆ ਨਾ ਤੈਨੂੰ ਪੋਤੀਆਂ ਨਾਲ ਵੜ ਕੇ ਲੈ ਕੇ ਜਾਊਗਾ ਆ ਮੈਂ ਜਾਣਦਾ ਉਹਨੂੰ ਵੱਡਾ ਕਿਤੇ ਹੋਰ ਨਾ ਹੋ ਡੀਸੀ ਲੱਗਿਆ ਹੈਲੋ ਉਹ ਪਰ ਰੋਈ ਤੋਂ ਜਾਂਦੀ ਹੈ ਦੱਸ ਤਾਂ ਕੀ ਹੋ ਗਿਆ ਤੇ ਮੈਂ ਤਾਂ ਪੱਟੀ ਗਈ ਵੀਰੇ ਕੀ ਹੋ ਗਿਆ ਕਾਹ ਤੋਂ ਪੱਟੀ ਦੀ ਦੱਸ ਤਾਂ ਦੇ ਪਹਿਲਾਂ ਤੂੰ ਦੱਸ ਕਿੱਥੇ ਆ ਬਣਿਆ ਜਗਰਾਤੇ ਦਾ ਵੇ ਮੇਰੇ ਤਾਂ ਉਹਦੇ ਚਾਚੀ ਨਿਕਲ ਗਈ ਤੈਨੂੰ ਜਗਰਾਤਿਆਂ ਦੀ ਪਈ ਆ ਤੇ ਉਹਨੇ ਮੇਰੀ ਜਗਦਾਈ ਹੋਈ ਪਈ ਆ ਮੇਰੇ ਤੇ ਤੂੰ ਆ ਜਾ ਨਾ ਕਰੋ ਦੋ ਆਵੇਗਾ ਜਦੋਂ ਮੇਰੀ ਲਾ
गल सुन भी रे, मैं तो जाना शिमले, मैंने तो ना गल की थी ना शिमले दी, मैंने कुत्तड़ बह गया। मैंने नहीं पता होनी यार कल की ना देखी है जी। बढ़िया प्रूफ ये थी, अब देखो आई तुरी पछाड़ दी भाई, तो फिर भाग जूगा फिर। क्या बुकी जानी है, क्या बुकी है ना, कितनी बदसूरत लग दी है रोंदी हुई, क्या रोई जानी है। कौन मार दे तेनू, मेरा मेनू इतना कुटिया, देख मेरा मुंह से ज्यादा मार मार। ओहो बुजियारी दा क्यों जत्या लाज करे, किथे हो प्रौणा जनू बाहर कढ जछे नु, मैं अंदर बैठा, आ जा आ जा भी आ जा, कढ जनू बाहर कढ, देख कर बाहर बुजिया बुदवाचिया। ए हो वीरे चल जा, देख कर तू बाहर आ, ओए क्या बदमाश बड़ा करता केले लगे कुड़ी दित्ती है मेनू, दित्ती अपने होएगा, मैं की करे चेका मंजा खिच ले बैठिए, मेरी गल सुन प्रौड़ा जा, मेरे चल दा उत्ते डोल दूंगा, चिट्टा कुर्ता पजामा लवेड़ दू, यो मेरे पीड़ भी दिता, पीता लेड़ दे उन्हें। आहो चिट्टा कुर्ता है मैं लवेड़न, तू आ गया बड़ा करना उजला, यह करना उजला लगता नहीं मेरा वीर, देख ले हेयर स्टाइल देख मेरे वीरे दा। अच्छा मेरी गल छोड़, पहले मेनू तू आए तो दादी भी गल की हुई है, लड़े क्यों हो वीरे, मेनू यह ना शिमला नहीं लेके जांदा हैगा, साडे कोल ना 10 10 वारी घूमे आई, आपका है निकल जाएगा फोन लाउंदा कल नु, इधर भाग गया उधर भाग गया, मेनू कितने नहीं लेके जांदा। ओ मेरी गल सुन ओए सपाइटे जिया, ਵੱਡਾ ਤੈਨੂੰ ਥਾਣੇਦਾਰ ਥਾਣੇਦਾਰ ਲਾਇਆ, ਹੁਣ ਤੁਸੀਂ ਮੈਨੂੰ ਐਂ ਦੱਸੋ ਓਏ ਬਾਰੀ ਸਣੇ ਕੁੱਟੋਗੇ ਕਿ ਦੋਨੇ ਇਕੱਠੇ ਕੁੱਟੋਗੇ ਮੈਥੋਂ। ਓਏ ਪਲੌੜਿਆ ਬੇਰੀ ਸੁਣ ਲੈ ਗੱਲ, ਇੱਕ ਮਿੰਟ ਦੇਖ ਲੈ ਬਾਈ ਕਿਵੇਂ ਜ਼ਬਾਨ ਚੱਲਦੀ ਆ ਰਹੀ ਚੱਪਰ ਚੱਪਰ, ਢੋਂਗ ਤਾਂ ਦੇਖ ਲੈ ਦੋਨੇ ਸਾਲੇ ਢੋਂਗੀ ਇਕੱਠੇ ਹੋ ਗਏ ਨਾ, ਤੂੰ ਬੜਾ ਸ਼ਰੀਫ ਹੈਗਾ, ਬੜਾ ਸ਼ਰੀਫ ਆ, ਹੁਣ ਦੱਸ ਓਏ ਕੀ ਕਹਦਾ ਤੀ, ਹੁਣ ਤੂੰ ਮੈਨੂੰ ਐਂ ਦੱਸ ਚਪੇੜੇ ਖਾਏਗਾ ਕਿ ਤੂੰ ਐਂ ਜਾਏਗਾ। ਬੇਰੀ ਸੁਣ ਲੈ ਗਾ ਪੁੱਜ ਤੇ ਨਹੀਂ ਜੀ ਕਰਨ ਦੀ ਲੋੜ ਨਹੀਂ, ਇੱਕ ਬਹਿ ਕੇ ਗੱਲ ਕਰ ਰਿਹਾ ਨਾ, ਮੈਂ ਬਹਿ ਕੇ ਗੱਲ ਕਰ ਰਿਹਾ, ਆ ਚੱਕ ਪਰੇ ਆ ਫੜ ਆਪਣਾ ਟੇਚੀ, ਇਹ ਚ ਕੱਪੜੇ ਪਾ ਲੈ, ਵੋ ਹੁਣ ਤੈਨੂੰ ਲੈ ਕੇ ਜਾਊਂਗਾ ਅੱਜ, ਬਾਰੇ ਚ ਗੱਲ ਕਰ ਲੈਂਦਾ, ਕਹਿਦਾ ਕੀ ਆ ਇਹ ਅਸਲ।
हेलो भाई बैठा है ना उरे बैके गल कर बैके गल कर आयो बोल की चाहिए तेनु मेरी गल सुन मेरे साले तू दे मुरे रोज जा मार दे जीजे बोतल की लेना चिकन लेना लालच दे रहे लालच दे रहे हूं तू मेन दस दे फिर तू मनेगा कि तू लालच मेरी सुन खानदानी बंद लालच लूलच कोई नहीं बाई बढ़ के बढ़ जाए शरारती मिल गई मिल गई जानती हाथ चक्की कमाल हुई पे मैंने पता तेन फिर मेरे छुपा दिया बद गया बद गया बद गया खानदानी बंदे हुन्ने सी गद्दा की करदा तू आया पर गल्ला कर मैं की करना तेन जाके कामली नहीं बनया कर दे मैनू आया दस तेन शिमले वाली गल किने कही है बरबरा गया ऐसा हो रहा रश पर तो मिल चुका बैक मेरे को माड़ा जा समझा फिर ओही गल कोई गल नहीं हुई है मेरी गल सुन कल नचना जीजा जी इस ने दारू ने डकर जीजा जी इस ने नाली च डिगना कुत्ते मुंह चटन गए गल की तेरी छेवा पानी होने बाय चांस जिवे ब्याह च डीजे बंद हो गए डीजे बग जाते ने जनरेटर की आवाज से भी जीजा जी नचण गए कुआर की गल मैनू ले जाओ तू शिमले का मूह तेरा किधर तो रीस लागी शगन ते गई दी फोटो ना करेगी है गुआंढन गुआंढन लागी तू है गुआंढन पिछे लागी कमाल साध बंदा अगे पिछे लाई फिर दिन सारा काम बोली तो बोली तो जल हो भौकन लगे बड़ा अफसर बंदा घरे बैठा जितना हो
तेरे कपड़े तू छाप ले, तेरे कपड़े ने तू छाप ले, तू भी लपेटे का ज्यादा बोली मेरी कह चीजा मेरी कह ची वाल आया हूं मुरे आ जा। हेलो भाभी कड़ी छे जा घंटा हो गया तेन नहीं चीरन लगे बाद चीर ली जब पाया आटे की कोली कटे रंग परे बेरी चले गल असपर बंदे आज तेरे घर की लोड़ दी एक मिनट हाँ गल कर रहे मेरी दोनों जने ध्यान ना गल सुन लो की गल करन आई थी वो आप दछी अच्छी बेइज्जती मेरे साला ओए कुट्टी जाना यार कबार ना मेरी गल सुन भाभी तू इत्थे मेरे नु घर दी नु हल्ला के आई है सिगड़ी छेड़ के आई है इत्थे शिमले जानी शिमले जाने कते समाना टप्पी है नु सब्जी लेंदा फिर होर की कम है मेरी गल सुन तेन शर्म चाहिए अणख पता कि छोटे तो अणखे है छे छे एडी छोड़ी है सारे पिंड मुंडे मगर लगे हुए कुछ अणख बारे दस दे अणख बारे दस दे हूं दसता उड़ाए कर दी गल सुन ला भाई मैं तेरी करदा इज्जत तेरी भी करदा इज्जत भरजाई मैं तू मेरे घर जाके जाके चुगलियां लाउनी वेख शिमले दी जांदा तू शिमले दी जांदा तेरा मतलब की बनता है मेरे घर जाके अहीं गल्लां करना समझा ला भाई तेरी अखों पई गई कि मैं जाई शिमले दी कदों गई है शिमले नु हां अब ते बारी तन्नू दुख लग्गया है दुख लग्गा तो आप सासो कुछ बोलदा तो ना फिर मैं तेरा घर पाड़ना ना इहनू तेनू दिन तेन जमी अख रहेगी तू मर गया यार जमी अर्थ नु अकल नहीं हैगी तेनू एक मौका दे दूं मैं मौका दे दे रु मौका दे तू होगा मौके दी सरकार हले भी खड़ा है हले भी सट ला तेनू या ओए अणखा बहुत वड्डी गलती होगी मैनू माफ कर दे गलतियां सारे ते हुंदियां ने कोई गल नहीं चलो हाले भी टाइम नाल सुधरी चल आया शिमले चली शिमले दा टूर कमेंट करके दस्यो कमेंट नहीं कमेंट करके दस्यो वी किवें लगी वीडियो लाइक शेयर करना ना भुल जाओ चैनल सबसक्राइब कर लो आने वाली वीडियो दे विच सानू ये दस दिओ वी इहदा पार्ट टू करिए या ना करिए थैंक यू जय श्री कृष्ण।